Very good morning, dear students. Myself Anupreet Arora. I'm working as a science teacher in Government Girls High School, Gandhinagar, Jalandhar. जिदा कि तुहानू सारयां नू पता है कि तुहाडी NTSC की प्रैपरेशन चल रही है और उहदा रोज एक वीडियो लैक्चर प्लस MCQs का लैक्चर तुहानू आपां दे रहे हां ते उहदे ही जिहड़े अंडर साडा अज नैक्सट जिहड़ा लैक्चर है दैट इज कैमिकल रिएक्शनस एंड इक्वेशनस जिहनू आपां कहिंदे आ रसायनिक क्रियावां ते समीकरण. So let us start with this lecture. Okay, dear students. सब तो पहले मैनू लग रहा है कि तुहानू स्क्रीन नज़र आ रही होएगी कि चैप्टर फर्स्ट रसायनिक क्रियावां ते समीकरण की आपां गल करन जा रहे हैं. रसायनिक समीकरण एक पूर्ण रसायनिक समीकरण अभिकारकां ते उत्पादां ते उहनां दी भौतिक अवस्था नू संकेतक तौर पर प्रदर्शित करती है कि जे मैं कहां कि मान लो A+B मिल के C+D बनाते ने ते A+B की ने अभिकारक A+B की ने अभिकारक ते उत्पाद सानू की मिले जी सी ते डी. ठीक है जी. उन्हां दी भौतिक अवस्था नू भी ये संकेतक करदे है कि जिदा कि जे मान लो मैं A दे पैर च जी लिखिया ते मतलब A गैस अवस्था च है, जे मैं S लिखांगी तो ठोस अवस्था च है यानी कि सॉलिड च है. एंड सिमिलरली है ना कई चीज़ों नू ये जिहड़ी क्रिया है सानू इत्थों पता लग जांदा है. संकेतक तौर पर प्रदर्शित करती है प्रेखण जो रसायनिक क्रिया नू निर्धारित करते हैं. बेटा आपां किहड़ी क्रिया कहने हाँ कि जिहड़ी रसायनिक है कि नहीं, अवस्था विच परिवर्तन होना चाहिए, रंग विच कलर विच होना चाहिए, गैस की उत्पत्ति होनी चाहिए, तापमान विच परिवर्तन होना चाहिए, संतुलन मतलब आपां अगर ये चेंजेस सानू कैमिकल रिएक्शन च दिखते हैं तो आपां ये कह सकते हाँ कि कैमिकल जिहड़ी रसायनिक क्रिया हो रही है. किहड़े-किहड़े चेंजेस बेटा जी? अवस्था विच परिवर्तन, रंग विच परिवर्तन, गैस विच परिवर्तन, तापमान विच परिवर्तन, तो आपां कह सकते हैं कि ये चीज़ा हो रही हैं. ठीक है जी. संतुलित रसायनिक समीकरण. संतुलित रसायनिक समीकरण की होंदी है? पुंज के सुरक्षा नियम की पालना करते हुए किसी भी रसायनिक क्रिया विच उपजे उत्पादों विच मौजूद तत्व कुल पुंज अभिकारकों विच मौजूद तत्वों के कुल पुंज के बराबर होंदा है. यानी कि पुंज का सुरक्षा नियम कि तुहाडे जिहड़े उत्पाद है जां जिहड़े तुहाडे अभिकारक है उन्हां दे पुंज दे विच कोई भी जिहड़ा है कुल पुंज जिहड़ा है वह बराबर रहेगा, वह कोई फर्क नहीं आएगा. हुण जी रसायनिक क्रियावां दी किस्मां तो जानू हो जाइए. संयोजन क्रिया, नाम तो ही पता लग रहा है, संयोजन मतलब ऐड हो जाना, प्लस हो जाना. ठीक है जी. अपघटन क्रिया, अपघटन मतलब टुट जाना. ठीक है जी. विस्थापन क्रिया, विस्थापन मतलब एक दूजे की जगह ले लेना, विस्थापन कर देना. ठीक है. मतलब जिदा हुण मैं तुहानू कहां कि मैं तुहानू मेरा लैक्चर NTSC का है पर कोई होर लै रहा है, उन्हें मैनू की करता फॉर रिप्लेस करता उस लैक्चर चो तो उस बंदे ने वो लैक्चर ले लिया, मतलब एक दूजे विस्थापन कर देना. ठीक है. ताप निकासी क्रिया, ताप का निकास होना यानी ताप का निकलना, ताप का निकलना. अगे गल करांगी ताप सोखी क्रिया यानी ताप नू यूज करना, सोख करना. उदासीनीकरण क्रिया जिस आप कहने एसिड प्लस बेस दोनों मिलते हैं तो साढ़े को सॉल्ट प्लस वॉटर निकलता है यानी तेजाब प्लस खार दोनों मिलते, एसिड प्लस बेस दोनों मिलके वी हैव अ सॉल्ट प्लस वॉटर. ठीक है जी. तो आप कहने उदासीन हो गई. ठीक है. अगला है ये मैं लगता अफकेप क्रिया होनी सी जिस अफकेप क्रिया अफकेप बनते हैं. ऑक्सीकरण और लघुकरण क्रिया जिन्हों आप कहने रिडॉक्स क्रियावान. ठीक है जी. ऑक्सीकरण तो लघुकरण क्रिया रिडॉक्स क्रिया और इन्हां सारियां क्रियावां नूं मिलके ही ये रसायनिक जिहड़ा पाठ है रसायनिक क्रियावां ते समीकरण पाठ बनता है. आजो हम आपां डिटेल च पढ़िए. संयोजन क्रिया बारे गल करांगी. इस क्रिया विच दो जां दो तों वध अभिकारक मिलके एक नवा उत्पाद बनाते हैं. उदाहरण किवें देखो बेटा जी, इत्थे उदाहरण लई है कि आ देखो मैं संयोजन का मतलब की क्या तुहानूं ऐड कर जाना जां प्लस कर जाना. जिदा हुण कैल्शियम ऑक्साइड पानी नाल तेजी नाल क्रिया करके बुझे चूने का निर्माण करता है ते ताप ऊर्जा पैदा हुंदी है. देखो जी आ कैल्शियम ऑक्साइड है, अनबुझिया चूना है, इस पानी ऐड होया, बुझिया चूना साडे को बन गया. बेटा जी आ नोट करना तुसीं कि कैल्शियम ऑक्साइड नूं पेपर च आ भी NTSC दे व्हाट इज द फॉर्मूला ऑफ दिस अनबुझिया चूना. ना अनबुझिया चूना का की फॉर्मूला तो तुसी लिख सकते हो कैल्शियम ऑक्साइड. सिमिलरली बुझिया चूना का फॉर्मूला तुसी लिख सकते हो कैल्शियम हाइड्रोक्साइड. दीवारा ते सफेदी दौरान वापरन वाली रसायनिक क्रिया केड़ी हुंदी है जी? कैल्शियम हाइड्रोक्साइड का डाई यानी बुझिया चूने
ਆਪਾਂ ਕਹਿੰਦੇ ਕਿ ਕਾਰਬਨ ਡਾਈਆਕਸਾਈਡ ਗੈਸ ਜਦੋਂ ਮਿਲਾਤੀ ਦੇਰ ਇਜ਼ ਅ ਫੋਰਮੇਸ਼ਨ ਆਫ ਕੈਲਸ਼ੀਅਮ ਕਾਰਬੋਨੇਟ, ਠੀਕ ਹੈ ਜੀ, ਔਰ ਇਸ 'ਤੇ ਇਹ ਇਹਨੂੰ ਆਪਾਂ ਕੀ ਕਹਿੰਦੇ ਹਾਂ, ਨਾਲ ਦੇਰ ਇਜ਼ ਅ ਫੋਰਮੇਸ਼ਨ ਆਫ ਵਾਟਰ, ਦਿਸ ਇਜ਼ ਨੋਨ ਐਜ਼ ਕੈਲਸ਼ੀਅਮ ਕਾਰਬੋਨੇਟ, ਠੀਕ ਹੈ ਜੀ। ਸਭ ਤੋਂ ਪਹਿਲੀ ਕਿਰਿਆ ਸਾਡੀ ਸੰਯੋਜਨ ਕਿਰਿਆ ਹੋ ਗਈ। ਹੋਰ ਇਹਦੇ 'ਚ ਐਗਜ਼ਾਮਪਲਸ ਉਹਨਾਂ ਨੇ ਲਈ ਜੀ, ਕੋਲੇ ਦਾ ਜਲਣਾ, ਵੈਰੀ ਇੰਪੋਰਟੈਂਟ, ਕੋਲੇ ਦਾ ਚੱਲਣਾ, ਸਿੰਪਲੀ ਸੀ ਪਲੱਸ ਆਕਸੀਜਨ। ਕੋਲਾ ਤੁਹਾਨੂੰ ਪਤਾ ਕਾਰਬਨ ਹੁੰਦਾ ਹੈ, ਔਰ ਜਦੋਂ ਆਕਸੀਜਨ ਦੀ ਪ੍ਰੈਜੈਂਸ ਆਪਾਂ ਇਹਨੂੰ ਜਲਾਉਂਦੇ ਹਾਂ ਤਾਂ ਦੇਰ ਇਜ਼ ਅ ਫੋਰਮੇਸ਼ਨ ਆਫ ਕਾਰਬਨ ਡਾਈਆਕਸਾਈਡ। ਹਾਈਡਰੋਜਨ ਪਲੱਸ ਆਕਸੀਜਨ, ਦੇਰ ਇਜ਼ ਅ ਫੋਰਮੇਸ਼ਨ ਆਫ ਵਾਟਰ, ਠੀਕ ਹੈ ਜੀ। ਹਾਈਡਰੋਜਨ ਪਲੱਸ ਆਕਸੀਜਨ ਇਹ ਕੀ ਹੈ, ਵਾਟਰ ਦੀ ਫੋਰਮੇਸ਼ਨ ਹੈ। ਬੈਲੈਂਸ ਕੀਤੀ ਹੈ ਕਿ ਇੱਥੇ ਦੋ ਨਹੀਂ ਸੀ, ਇੱਥੇ ਦੋ ਲਾਤਾ, ਠੀਕ ਹੈ ਜੀ ਬੇਟਾ ਜੀ। ਇਹ ਬੇਸਿਕਲੀ ਜਿਹੜੀਆਂ ਰਿਐਕਸ਼ਨਸ ਹੁੰਦੀਆਂ, ਦੀਜ਼ ਰਿਐਕਸ਼ਨਸ ਆਰ ਨੋਨ ਐਜ਼ ਐਡੀਸ਼ਨ ਰਿਐਕਸ਼ਨਸ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਹਾਂ। ਬਾਰ ਬਾਰ ਮੈਂ ਕਹਿ ਰਹੀ ਹਾਂ, ਐਡ ਹੋ ਜਾਣਾ, ਠੀਕ ਹੈ ਜੀ। ਤਾਪ ਨਿਕਾਸੀ ਕਿਰਿਆ ਕੀ ਹੈ, ਜਿਸ 'ਚ ਤਾਪ ਦੀ ਉਤਪੱਤੀ ਹੁੰਦੀ ਹੈ। ਜਿਸ ਰਸਾਇਣਿਕ ਕਿਰਿਆ ਵਿੱਚ ਉਤਪਾਦਾਂ ਦੀ ਉਤਪੱਤੀ ਦੇ ਨਾਲ ਨਾਲ ਕਿਹਦੀ ਉਤਪੱਤੀ ਹੁੰਦੀ, ਤਾਪ ਊਰਜਾ ਦੀ, ਉਸਨੂੰ ਆਪਾਂ ਤਾਪ ਨਿਕਾਸੀ ਰਸਾਇਣਿਕ ਕਿਰਿਆ ਕਹਿੰਦੇ ਹਨ। ਜਿੱਦਾਂ ਕਿ ਕੁਦਰਤੀ ਗੈਸ ਦਾ ਜਲਣਾ, ਦਿਸ ਇਜ਼ CH4 ਚੈਪਟਰ ਤੁਹਾਡਾ ਚੱਲ ਰਿਹਾ ਸੀ ਮਿਥੇਨ ਕਾਰਬਨ ਐਂਡ ਇਟਸ ਕੰਪਾਊਂਡ ਦੇ, ਅਤੇ ਤੁਹਾਡੇ ਇੱਥੇ ਪੰਜਾਬ ਐਡੂਕੇਅਰ ਐਪ 'ਤੇ ਕਾਰਬਨ ਐਂਡ ਇਟਸ ਕੰਪਾਊਂਡ ਦੇ ਸਾਰੇ ਲੈਕਚਰਸ ਨੇ। ਜੇ ਤੁਸੀਂ ਦੇਖਣਾ ਚਾਹੋ ਤਾਂ ਦੇਖ ਸਕਦੇ ਹੋ, ਸੀਰੀਜ਼ ਦੇ ਵਿੱਚ ਪੰਜਾਬ ਐਡੂਕੇਅਰ ਐਪ ਦੇ ਵਿੱਚ ਕਾਰਬਨ ਐਂਡ ਇਟਸ ਕੰਪਾਊਂਡ ਦੇ 12-13 ਲੈਕਚਰਸ ਆ, ਉਹਨੂੰ ਦੇਖੋ। ਸਾਰੀਆਂ ਰਿਐਕਸ਼ਨਸ ਇਹਨਾਂ ਦੀਆਂ ਤੁਹਾਡੇ ਵੀਡੀਓ ਲੈਕਚਰਸ ਦੇ ਵਿੱਚ 10th ਕਲਾਸ 'ਚ ਜਾ ਕੇ ਨਾ, ਜੇ ਤੁਸੀਂ ਵੀਡੀਓ ਲੈਕਚਰਸ 'ਚ ਜਾਓ ਤਾਂ ਉੱਥੇ ਸਾਰੇ ਜਿਹੜੇ ਲੈਕਚਰਸ ਹੈ ਨਾ, ਦੈਟ ਇਜ਼ ਆਫ ਕਾਰਬਨ ਐਂਡ ਇਟਸ ਕੰਪਾਊਂਡ, ਐਂਡ ਉਹ ਇਹ ਜਿਹੜੇ ਵੀਡੀਓ ਲੈਕਚਰਸ ਨੇ ਇਹ ਵਾਲੀ ਕਿਰਿਆਵਾਂ ਦੇ, ਉਹ ਜ਼ਰੂਰ ਦੇਖੋ, ਠੀਕ ਹੈ ਜੀ। ਤੁਹਾਨੂੰ ਬਹੁਤ ਅੱਛੀ ਤਰ੍ਹਾਂ ਕਲੈਰਿਟੀ ਹੋ ਜਾਏਗੀ। ਹੁਣ ਅੱਗੇ ਆਪਾਂ ਇਗਜ਼ਾਮਪਲ ਲੈਂਦੇ ਹਾਂ ਕਿ ਜਿੱਦਾਂ ਕੁਦਰਤੀ ਗੈਸ ਹੈ CH4, ਇਹਨੂੰ ਆਕਸੀਜਨ ਦੀ ਪ੍ਰੈਜੈਂਸ 'ਚ ਅਗਰ ਆਪਾਂ ਜਲਾਈਏ ਤਾਂ ਦੇਅਰ ਇਜ਼ ਅ ਫੋਰਮੇਸ਼ਨ ਆਫ ਕਾਰਬਨ ਡਾਈਆਕਸਾਈਡ ਵਾਟਰ ਪਲੱਸ ਤਾਪ। ਜਿੱਥੇ ਇਹ ਤਾਪ ਨਿਕਲੇਗਾ ਉਹ ਰਿਐਕਸ਼ਨ ਕੀ ਹੋ ਜਾਏਗੀ, ਤਾਪ ਨਿਕਾਸੀ ਕਿਰਿਆ, ਯਾਨੀ ਉਹ 'ਚ ਤਾਪ ਨਿਕਲ ਗਿਆ, ਉਹ ਰਿਐਕਸ਼ਨ ਹੋ ਗਈ ਤਾਪ ਨਿਕਾਸੀ ਕਿਰਿਆ। ਸਾਹ ਕਿਰਿਆ, ਦਿਸ ਇਜ਼ ਗਲੂਕੋਸ ਆਕਸੀਜਨ ਪਲੱਸ ਕੀ ਬਣਿਆ ਤੁਹਾਡੇ ਕੋਲ ਜੀ, ਕਾਰਬਨ ਡਾਈਆਕਸਾਈਡ ਪਲੱਸ ਵਾਟਰ ਪਲੱਸ ਊਰਜਾ। ਬਹੁਤ ਪੁੱਛਿਆ ਜਾਂਦਾ ਹੈ ਕਿ ਜਿਹੜਾ ਕਾਰਬੋਹਾਈਡਰੇਟ ਯੁਕਤ ਭੋਜਨ ਹੈ, ਮਤਲਬ ਇਹ ਪੁੱਛਿਆ ਜਾਂਦਾ ਕਿ ਗਲੂਕੋਸ ਦਾ ਆਕਸੀਜਨ 'ਚ ਸਰੀਰ ਦੇ ਸੈੱਲਾਂ ਵਿੱਚ ਜਿਹੜਾ ਜਿਹੜੀ ਸਾਹ ਕਿਰਿਆ ਹੈ ਉਹ ਕਿਸ ਤਰ੍ਹਾਂ ਦੀ ਕਿਰਿਆ ਹੁੰਦੀ ਹੈ ਬੇਟਾ ਜੀ। ਸਾਹ ਕਿਰਿਆ ਇੱਕ ਤਾਂ ਤਾਪ ਨਿਕਾਸੀ ਕਿਰਿਆ ਹੋ ਗਈ, ਠੀਕ ਹੈ ਨਾ, ਬਹੁਤ ਇੰਪੋਰਟੈਂਟ ਹੈ। ਸਾਹ ਕਿਰਿਆ ਕੀ ਹੋ ਗਈ ਜੀ, ਤਾਪ ਨਿਕਾਸੀ ਕਿਰਿਆ। ਅੱਛਾ ਜੀ, ਕਾਰਬੋਹਾਈਡਰੇਟ ਯੁਕਤ ਭੋਜਨ ਪਦਾਰਥਾਂ ਤੋਂ ਪ੍ਰਾਪਤ ਹੁੰਦਾ, ਤੁਹਾਨੂੰ ਪਤਾ ਜੀ। ਕਾਰਬੋ ਆ ਗਲੂਕੋਸ ਕਿੱਥੋਂ ਪ੍ਰੈਜੈਂਟ ਹੁੰਦਾ ਜੀ, ਜਿਹੜੀ ਸਾਡੇ ਕੋਲ ਕਾਰਬੋਹਾਈਡਰੇਟ ਜਿਹੜਾ ਅਸੀਂ ਭੋਜਨ ਖਾਂਦੇ ਹਾਂ, ਠੀਕ ਹੈ। ਨੈਕਸਟ ਆਪਾਂ ਗੱਲ ਕਰਾਂਗੇ ਬਨਸਪਤੀ ਪਦਾਰਥਾਂ ਦੀ ਅਪਘਟਨ ਦੇ ਨਤੀਜੇ ਵਜੋਂ ਕੰਪੋਸਟ ਦਾ ਬਣਨਾ। ਅਪਘਟਨ ਕਿਰਿਆ, ਅਪਘਟਨ ਕਿਰਿਆ ਮਤਲਬ ਟੁੱਟਣਾ। ਇਸ ਕਿਰਿਆ ਵਿੱਚ ਇਕੱਲਾ ਅਭਿਕਾਰਕ ਵਿਘਟਿਤ ਹੋ ਕੇ ਇੱਕ ਵੱਧ ਤੋਂ ਵੱਧ ਸਧਾਰਨ ਪਦਾਰਥ ਬਣਾਉਂਦਾ ਹੈ, ਉਦਾਹਰਨ ਤਾਪ ਅਪਘਟਨ। ਫੈਰਸ ਸਲਫੇਟ ਕ੍ਰਿਸਟਲ ਨੂੰ ਗਰਮ ਕਰੋ ਤੁਸੀਂ, ਦਿਸ ਇਜ਼ ਫੈਰਸ ਸਲਫੇਟ FeSO4, ਔਰ ਇਹਨੂੰ ਗਰਮ ਕਰੋ, ਦੇਰ ਇਜ਼ ਅ ਫੋਰਮੇਸ਼ਨ ਆਫ ਫੈਰਿਕ ਆਕਸਾਈਡ, ਔਰ ਦੋ ਗੈਸਿਜ਼ ਨਿਕਲਦੀਆਂ, ਠੀਕ ਹੈ ਜੀ, ਸਲਫਰ ਆਕਸਾਈਡ ਔਰ ਸਲਫਰ ਟ੍ਰਾਈਆਕਸਾਈਡ। ਇਹਦਾ ਕੀ ਹੁੰਦਾ ਜੀ ਬੇਟਾ ਜੀ, ਹਰਾ ਰੰਗ। ਸਿਮੀਲਰਲੀ ਕੈਲਸ਼ੀਅਮ ਕਾਰਬੋਨੇਟ ਦਾ ਤਾਪ ਅਪਘਟਨ ਕਰੀਏ ਤਾਂ ਚੂਨੇ ਦਾ ਪੱਥਰ, ਵੈਨ ਇਟ ਇਜ਼ ਅਗੇਨ ਮਤਲਬ ਇਹਨੂੰ ਆਪਾਂ ਕਰਾਂਗੇ ਤਾਪ ਅਪਘਟਨ ਕਰਾਂਗੇ ਤਾਂ ਦੇਰ ਇਜ਼ ਅ ਫੋਰਮੇਸ਼ਨ ਆਫ ਅਣਬੁੱਝਿਆ ਚੂਨਾ ਜਿਹੜਾ ਕਿ ਸੀਮੈਂਟ ਬਣਾਉਣ ਲਈ ਵਰਤਿਆ ਜਾਂਦਾ ਹੈ, ਪਲੱਸ ਦੇਰ ਇਜ਼ ਅ ਫੋਰਮੇਸ਼ਨ ਆਫ ਕਾਰਬਨ ਡਾਈਆਕਸਾਈਡ ਗੈਸ। ਬੇਟਾ ਜੀ ਦੇਖੋ, ਟੁੱਟ ਗਿਆ ਫੈਰਸ ਸਲਫੇਟ ਵੀ ਟੁੱਟ ਗਿਆ, ਫੈਰਿਕ ਆਕਸਾਈਡਸ ਪਲੱਸ ਸਲਫਾ ਡਾਈਆਕਸਾਈਡ ਪਲੱਸ ਸਲਫਾ ਟ੍ਰਾਈਆਕਸਾਈਡ, ਇੱਦਾਂ ਹੀ ਕੈਲਸ਼ੀਅਮ ਕਾਰਬੋਨੇਟ ਵੀ ਟੁੱਟ ਗਿਆ। ਕਿਹਦੇ ਵਿੱਚ? ਚੂਨੇ ਦਾ ਪੱਥਰ। ਕਿਹਦੇ 'ਚ ਟੁੱਟਿਆ ਜੀ? ਅਣਬੁੱਝਿਆ ਚੂਨਾ ਅਤੇ ਕਾਰਬਨ ਡਾਈਆਕਸਾਈਡ ਗੈਸ 'ਚ, ਠੀਕ ਹੈ ਜੀ। ਸਿਮੀਲਰਲੀ ਅਗਰ ਮੈਂ ਅਗਲੀ ਗੱਲ ਕਰਾਂ, ਦੀਜ਼ ਆਲ ਆਰ ਰਿਐਕਸ਼ਨਸ ਆਫ ਅਪਘਟਨ ਕਿਰਿਆ, ਠੀਕ ਹੈ। ਮਤਲਬ ਇਹ ਸਾਰੀਆਂ ਜਿਹੜੀਆਂ ਹੈ ਅਪਘਟਨ ਦੀਆਂ ਇਗਜ਼ਾਮਪਲ ਹੈ, ਠੀਕ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਲੈਡ ਨਾਈਟ੍ਰੇਟ ਦਾ ਤਾਪ ਅਪਘਟਨ। ਤਾਂ ਬੇਟਾ ਜੀ ਆਹ ਲੈਡ ਨਾਈਟ੍ਰੇਟ ਹੈ, ਠੀਕ ਹੈ ਜੀ, ਗਰਮ ਕੀਤਾ ਇਹਨੂੰ, ਇਹ ਕੀ ਬਣ ਗਿਆ ਤੁਹਾਡੇ ਕੋਲ? ਲੈਡ ਆਕਸਾਈਡ ਪਲੱਸ ਨਾਈਟ੍ਰੋਜਨ ਡਾਈਆਕਸਾਈਡ, ਭੂਰੇ ਰੰਗ ਦਾ ਧੂੰਆਂ ਨਿਕਲੇਗਾ। ਬਹੁਤ ਇੰਪੋਰਟੈਂਟ ਹੈ ਰਿਐਕਸ਼ਨ, ਵੈਰੀ ਇੰਪੋਰਟੈਂਟ, ਬਿਕੋਜ਼ ਪੁੱਛਿਆ ਜਾਂਦਾ ਕਿ ਵੈਨ ਦੇਅਰ ਇਜ਼ ਅ ਅਪਘਟਨ ਆਫ ਦਿਸ ਲੈਡ ਨਾਈਟ੍ਰੇਟ ਵਿੱਚ, ਮਤਲਬ ਜੇ ਨਾਈਟ੍ਰੋਜਨ ਡਾਈਆਕਸਾਈਡ ਨਿਕਲਦੀ ਹੈ ਤਾਂ ਉਸਦਾ ਕਲਰ ਕੀ ਹੈ? ਤਾਂ ਉਹ ਕੀ ਹੈ ਜੀ? ਭੂਰੇ ਰੰਗ ਦਾ ਧੂੰਆਂ, ਠੀਕ ਹੈ। ਹੁਣ ਅਗਲੀ ਗੱਲ ਆਪਾਂ ਕਰਾਂਗੇ ਪ੍ਰਕਾਸ਼ੀ ਅਪਘਟਨ ਦੀ, ਜਿਹਨੂੰ ਆਪਾਂ ਫੋਟੋਲਿਸਿਸ ਵੀ ਬੇਸਿਕਲੀ ਕਹਿ ਦਿੰਦੇ ਹਾਂ ਕਿ ਪ੍ਰਕਾਸ਼ ਦੀ ਪ੍ਰੈਜੈਂਸ ਦੇ ਵਿੱਚ ਟੁੱਟਣਾ। ਸੂਰਜ ਪ੍ਰਕਾਸ਼ ਵਿੱਚ ਸਿਲਵਰ ਕਲੋਰਾਈਡ ਦਾ ਅਪਘਟਨ, ਜਿੱਦਾਂ AgCl ਹੈ, ਸੂਰਜ ਦਾ ਪ੍ਰਕਾਸ਼ ਹੈ, ਇਹ ਕੀ ਬਣ ਜਾਂਦਾ ਜੀ? ਸਿਲਵਰ ਪਲੱਸ ਕਲੋਰੀਨ, ਠੀਕ ਹੈ ਜੀ। ਚਿੱਟਾ ਸਿਲਵਰ ਕਲੋਰਾਈਡ ਔਰ ਸਿਲਵਰ ਜਿਹੜਾ ਹੈ ਗ੍ਰੇ ਰੰਗ ਦਾ ਹੁੰਦਾ, ਠੀਕ ਹੈ, ਦਿਸ ਇਜ਼ ਆਫ ਗ੍ਰੇ ਕਲਰ, ਠੀਕ ਹੈ ਜੀ।
ਤੇ ਸਿਲਵਰ ਕਲੋਰਾਈਡ ਜਦੋਂ ਸੂਰਜ ਦੀ ਪ੍ਰਕਾਸ਼ ਦੀ ਰੋਸ਼ਨੀ ਵਿੱਚ ਟੁੱਟਦਾ ਹੈ ਤਾਂ ਦੇਅਰ ਇਜ਼ ਅ ਫਾਰਮੇਸ਼ਨ ਆਫ ਸਿਲਵਰ ਪਲੱਸ ਕਲੋਰਿਨ ਜਿਹਨੂੰ ਆਪਾਂ ਗ੍ਰੇ ਕਲਰ ਦਾ ਕਹਿੰਦੇ ਹਾਂ। ਸੂਰਜੀ ਪ੍ਰਕਾਸ਼ ਵਿੱਚ ਸਿਲਵਰ ਬਰੋਮਾਈਡ ਦਾ ਅਪਘਟਨ AgBr ਹੈ, ਸੂਰਜ ਦਾ ਪ੍ਰਕਾਸ਼ ਹੈ Ag ਪਲੱਸ Br2 ਸਾਡੇ ਕੋਲ ਬਣਦਾ। ਸੂਰਜੀ ਪ੍ਰਕਾਸ਼ ਵਿੱਚ ਸਿਲਵਰ ਬਰੋਮਾਈਡ ਦਾ ਅਪਘਟਨ ਕਿ AgBr ਸੂਰਜ ਦੇ ਪ੍ਰਕਾਸ਼ ਦੇ ਵਿੱਚ ਸਾਡੇ ਕੋਲ ਇਹ ਬਣਦਾ ਹੈ। ਠੀਕ ਹੈ ਜੀ, ਇਹ ਸਾਰੀਆਂ ਜਿਹੜੀਆਂ ਰਿਐਕਸ਼ਨਸ ਹੈ ਇਹ ਪ੍ਰਕਾਸ਼ੀ ਅਪਘਟਨ ਦੀਆਂ ਰਿਐਕਸ਼ਨਸ ਹੈ। ਚਲੋ ਜੀ ਅੱਗੇ ਆ ਜਾਓ, ਸਿਲਵਰ ਅੱਗੇ ਤੁਹਾਡਾ ਆ ਗਿਆ ਜੀ। ਉਪਰੋਕਤ ਕਿਰਿਆ ਵਿੱਚ ਵਰਤੋਂ ਕਾਲੀ ਚਿੱਟੀ ਫੋਟੋਗ੍ਰਾਫੀ ਵਿੱਚ ਕੀਤੀ ਜਾਂਦੀ ਹੈ, ਹੈ ਨਾ। ਜਿੱਦਾਂ ਆਪਾਂ ਕਹਿੰਦੇ ਕਿ ਆਪਾਂ ਕਾਲੀ ਚਿੱਟੀ ਫੋਟੋਗ੍ਰਾਫੀ ਦੇ ਵਿੱਚ ਵਰਤਿਆ ਜਾਂਦੀਆਂ, ਤਾਂ ਉਹ ਕੁਐਸਚਨ ਆ ਸਕਦਾ ਵਿਚ ਰਿਐਕਸ਼ਨਸ ਆਰ ਯੂਜ ਇਨ ਦਾ ਫੋਟੋਗ੍ਰਾਫੀ। ਤਾਂ ਉਦੋਂ ਆਪਾਂ ਲਿਖ ਸਕਦੇ ਹਾਂ ਕਿ AgCl ਸੂਰਜ ਦੀ ਪ੍ਰਕਾਸ਼ ਦੀ ਪ੍ਰੈਜੈਂਸ 'ਚ ਸੂਰਜੀ ਪ੍ਰਕਾਸ਼ ਸਿਲਵਰ, AgBr ਸੂਰਜ ਦੇ ਪ੍ਰਕਾਸ਼ 'ਚ Ag ਪਲੱਸ Br2। ਠੀਕ ਹੈ ਜੀ, ਬਿਜਲਈ ਅਪਘਟਨ ਦੀ ਗੱਲ ਕਰਾਂਗੇ। ਪਾਣੀ ਦਾ ਬਿਜਲਈ ਅਪਘਟਨ ਆਪਾਂ ਕਰਨ ਦੇ ਹਾਂ ਬੇਟਾ ਜੀ, ਵੈਰੀ ਇੰਪੋਰਟੈਂਟ। ਇਲੈਕਟ੍ਰੋਲਿਸਿਸ ਆਫ ਵਾਟਰ ਦੇ ਵਿੱਚ ਸਾਡੇ ਕੋਲ ਮਤਲਬ ਕੀ ਉਹ ਕਰਨਾ, ਇਲੈਕਟ੍ਰੋਲਿਸਿਸ ਜਿਹੜਾ ਵਾਟਰ ਹੈ ਉਹਦੇ ਵਿੱਚ ਆਪਾਂ ਕੀ ਕਰਨਾ ਜੀ, ਉਹਦੇ ਵਿੱਚ ਆਪਾਂ ਕੀ ਕਰਨਾ ਕਿ ਪਾਣੀ ਦੇ ਬਿਜਲਈ ਅਪਘਟਨ 'ਚ ਜਦੋਂ ਆਪਾਂ ਪਾਣੀ ਦੇ ਵਿੱਚੋਂ ਬਿਜਲੀ ਪਾਸ ਕਰਾਂਗੇ ਤਾਂ ਦੇਅਰ ਇਜ਼ ਅ ਫੋਰਮੇਸ਼ਨ ਆਫ ਹਾਈਡਰੋਜਨ ਪਲੱਸ ਆਕਸੀਜਨ ਗੈਸ। ਔਰ ਇਹ ਪੁੱਛਿਆ ਜਾਂਦਾ ਪੇਪਰ ਦੇ ਵਿੱਚ ਕਿ ਪਾਣੀ ਦੇ ਅਪਘਟਨ ਨਾਲ ਕਿਹੜੀਆਂ ਦੋ ਗੈਸਾਂ ਨਿਕਲਦੀਆਂ ਹਨ, ਤਾਂ ਤੁਸੀਂ ਬਹੁਤ ਈਜ਼ੀਲੀ ਉਹਦਾ ਆਨਸਰ ਕਰ ਸਕਦੇ ਹੋ ਕਿ ਪਹਿਲੇ ਨੰਬਰ 'ਤੇ ਦੇਅਰ ਇਜ਼ ਅ ਹਾਈਡਰੋਜਨ ਔਰ ਦੂਜੇ ਨੰਬਰ 'ਤੇ ਦੇਅਰ ਇਜ਼ ਅ ਆਕਸੀਜਨ। ਠੀਕ ਹੈ ਡੀਅਰ ਸਟੂਡੈਂਟਸ, ਇਹ ਵੀ ਤੁਹਾਡਾ NTSC ਦੇ ਐਗਜ਼ਾਮ ਦੇ ਹਿਸਾਬ ਨਾਲ ਕੁਐਸਚਨ ਬਣ ਸਕਦਾ। ਬਾਕੀ ਆਪਾਂ MCQs ਡਿਸਕਸ ਕਰਾਂਗੇ ਅਗਲੇ ਲੈਕਚਰ 'ਚ। ਹੁਣ ਦੇਖੋ ਜੀ, ਤਾਪ ਸੌਖੀ ਕਿਰਿਆਵਾਂ ਅਪਘਟਨ ਕਿਰਿਆਵਾਂ ਜਿਸ ਵਿੱਚ ਅਭਿਕਾਰਕਾਂ ਨੂੰ ਤੋੜਨ ਲਈ ਤਾਪ ਪ੍ਰਕਾਸ਼ ਜਾਂ ਬਿਜਲੀ ਊਰਜਾ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਆਪਾਂ ਤਾਪ ਸੌਖੀ ਕਿਰਿਆਵਾਂ ਕਹਿੰਦੇ ਹਨ। ਠੀਕ ਹੈ ਜੀ, ਜਸਟ ਦੇਅਰ ਇਜ਼ ਅ ਤਾਪ ਸੌਖੀ ਕਿਰਿਆਵਾਂ ਜਿਨ੍ਹਾਂ 'ਚ ਤਾਪ ਨੂੰ ਆਪਾਂ ਸੌਖਦੇ ਹਾਂ। ਠੀਕ ਹੈ ਜੀ, ਕਿਹਦੀ ਦੈਟ ਇਜ਼ ਤਾਪ ਪ੍ਰਕਾਸ਼ ਜਾਂ ਬਿਜਲੀ, ਉਹ ਕੀ ਹੋ ਜਾਂਦੀਆਂ ਜੀ, ਤਾਪ ਸੌਖੀ ਕਿਰਿਆਵਾਂ। ਵਿਸਥਾਪਨ ਕਿਰਿਆਵਾਂ ਦੀ ਗੱਲ ਕਰਾਂਗੇ ਅੱਗੇ। ਜਦੋਂ ਇੱਕ ਵੱਧ ਕਿਰਿਆਸ਼ੀਲ ਤੱਤ ਘੱਟ ਕਿਰਿਆਸ਼ੀਲ ਤੱਤ ਨੂੰ ਉਸ ਦੇ ਯੋਗਿਕ ਵਿੱਚੋਂ ਵਿਸਥਾਪਿਤ ਕਰ ਦਿੰਦਾ ਹੈ ਤਾਂ ਉਸਨੂੰ ਆਪਾਂ ਵਿਸਥਾਪਨ ਕਿਰਿਆ ਕਹਿੰਦੇ ਹਾਂ। ਜਿੱਦਾਂ ਕਿ ਉਦਾਹਰਣ ਦੇ ਵਜੋਂ ਆਪਾਂ ਦਾਣੇਦਾਰ ਜ਼ਿੰਕ ਉੱਤੇ ਪਤਲੇ HCl ਦੀ ਪ੍ਰਤੀਕਿਰਿਆ ਕਰੀਏ। ਇਹ ਦੇਖੋ ਜੀ, ਜ਼ਿੰਕ ਹੈ, ਇਹਦੇ 'ਚ ਆਪਾਂ HCl ਦੀ ਪ੍ਰਤੀਕਿਰਿਆ ਕੀਤੀ, ਦੇਅਰ ਇਜ਼ ਅ ਫੋਰਮੇਸ਼ਨ ਆਫ ਜ਼ਿੰਕ ਕਲੋਰਾਈਡ ਪਲੱਸ H2 ਹਾਈਡਰੋਜਨ ਗੈਸ ਦੀ ਉਤਪੱਤੀ ਹੋ ਗਈ। ਠੀਕ ਹੈ ਜੀ, ਅੱਗੇ ਅਗਰ ਮੈਂ ਗੱਲ ਕਰਾਂ, ਲੋਹੇ ਦੀਆਂ ਮੇਖਾਂ ਨੂੰ ਕਾਪਰ ਸਲਫੇਟ ਦੇ ਘੋਲ ਵਿੱਚ ਡੁਬਾਉਣ 'ਤੇ ਮੇਖਾਂ ਭੂਰੇ ਰੰਗ ਦੀਆਂ ਅਤੇ ਘੋਲ ਰੰਗ ਹਲਕੇ ਹਰੇ ਦਾ ਹੋ ਜਾਂਦਾ ਹੈ, ਤਾਂ ਜੀ ਇਹ ਆਇਰਨ ਹੈ, ਕਾਪਰ ਸਲਫੇਟ ਹੈ, ਨੀਲੇ ਰੰਗ ਦਾ। ਜਦੋਂ ਇਹਨੂੰ ਆਪਾਂ ਕੀ ਬਣਾ ਦਿੰਦੇ ਹਾਂ ਜੀ, ਇਹਨੂੰ ਕੀ ਕੀਤਾ ਜੀ, ਆਇਰਨ ਨੇ ਜੀ ਕਾਪਰ ਨੂੰ ਡਿਸਪਲੇਸ ਕਰਤਾ ਉਹਦੀ ਜਗ੍ਹਾ ਤੋਂ, ਅਤੇ ਦੇਅਰ ਇਜ਼ ਅ ਫੋਰਮੇਸ਼ਨ ਆਫ Fe(SO4) ਪਲੱਸ Cu ਜਿਹਨੂੰ ਆਪਾਂ ਆਇਰਨ ਸਲਫੇਟ ਕਹਿੰਦੇ ਹਾਂ। ਬੇਟਾ ਦਿਸ ਇਜ਼ ਬੇਸਿਕਲੀ ਦਾ ਐਗਜ਼ਾਮਪਲ ਆਫ ਵਿਸਥਾਪਨ ਕਿਰਿਆ। ਕਿਉਂ? ਕਿਉਂਕਿ ਜਿਹੜਾ ਵੱਧ ਕਿਰਿਆਸ਼ੀਲ ਸੀ ਉਹਨੇ ਘੱਟ ਕਿਰਿਆਸ਼ੀਲ ਨੂੰ ਉਹਦੀ ਜਗ੍ਹਾ ਤੋਂ ਡਿਸਪਲੇਸ ਕਰਤਾ। ਅੱਗੇ ਗੱਲ ਕਰਦੀ ਹਾਂ ਥਰਡ ਦੀ, ਜ਼ਿੰਕ ਕਾਪਰ ਨੂੰ ਕਾਪਰ ਸਲਫੇਟ ਦੇ ਘੋਲ ਵਿੱਚੋਂ ਵਿਸਥਾਪਿਤ ਕਰਦੀ ਹੈ। ਜਿੱਦਾਂ ਜ਼ਿੰਕ ਹੈ, ਜ਼ਿੰਕ ਕਾਪਰ ਤੋਂ ਵੱਧ ਕਿਰਿਆਸ਼ੀਲ ਹੈ ਤਾਂ ਜ਼ਿੰਕ ਕਾਪਰ ਨੂੰ ਉਹਦੇ ਘੋਲ ਵਿੱਚੋਂ ਕੀ ਕਰ ਦਿੰਦੀ ਹੈ, ਵਿਸਥਾਪਿਤ ਕਰ ਦਿੰਦੀ ਹੈ। ਅੱਗੇ ਮੈਂ ਗੱਲ ਕਰਾਂਗੀ ਲੈਡ ਦੁਆਰਾ ਕਾਪਰ ਦਾ ਵਿਸਥਾਪਨ। ਲੈਡ ਦੁਆਰਾ ਅਗਰ ਆਪਾਂ ਕਾਪਰ ਦਾ ਵਿਸਥਾਪਨ ਕਰਾਂਗੇ ਤਾਂ ਲੈਡ ਦੀ ਜਗ੍ਹਾ ਸਾਡੇ ਕੋਲ ਲੈਡ ਕਲੋਰਾਈਡ ਬਣ ਜਾਏਗਾ। ਬੇਟਾ ਜੀ, ਇਹ ਤੁਸੀਂ ਅਗਰ ਸਮਝਣਾ ਚਾਹੁੰਦੇ ਹੋ ਕਿ ਕਿਹੜੀ ਚੀਜ਼ ਕਿਹੜਾ ਤੱਤ ਦੂਜੇ ਤੱਤ ਨੂੰ ਵਿਸਥਾਪਿਤ ਕਰ ਜਾਂਦਾ, ਤਾਂ ਇਹਦੇ ਲਈ ਬਹੁਤ ਅੱਛੀ ਤੁਹਾਨੂੰ ਰਿਐਕਟੀਵਿਟੀ ਸੀਰੀਜ਼ ਯਾਦ ਕਰਨੀ ਪਏਗੀ। ਠੀਕ ਹੈ ਜੀ, ਰਿਐਕਟੀਵਿਟੀ ਸੀਰੀਜ਼ ਤੁਹਾਨੂੰ ਯਾਦ ਕਰਨੀ ਪਏਗੀ, ਜਿਹੜੀ ਤੁਹਾਨੂੰ ਈਜ਼ੀਲੀ ਦੱਸ ਸਕਦਾ ਕਿ ਜਿਹੜੇ ਉਹਦੇ ਉੱਤੇ ਹੈ ਤਾਂ ਮੀਡੀਅਮ ਹੈ ਅਤੇ ਐਂਡ 'ਤੇ ਹੈ, ਜਿਹੜੇ ਉੱਪਰ ਵਾਲੇ ਉਹ ਵੱਧ ਕਿਰਿਆਸ਼ੀਲ ਆ, ਉਹ ਥੱਲੇ ਵਾਲਿਆਂ ਨੂੰ ਕੀ ਕਰ ਦਿੰਦੇ ਆ ਜੀ, ਡਿਸਪਲੇਸ ਕਰ ਦਿੰਦੇ ਆ। ਕਾਪਰ ਦੇ ਟਾਕਰੇ ਵਿੱਚ ਜ਼ਿੰਕ ਅਤੇ ਲੈਡ ਵਧੇਰੇ ਕਿਰਿਆਸ਼ੀਲ ਤੱਤ ਹੈ, ਇਹ ਕਾਪਰ ਨੂੰ ਉਸਦੇ ਯੋਗਿਕਾਂ ਵਿੱਚੋਂ ਵਿਸਥਾਪਿਤ ਕਰ ਦਿੰਦੇ ਨੇ। ਦੋਹਰਾ ਵਿਸਥਾਪਨ ਪ੍ਰਤੀਕਿਰਿਆ ਉਹ ਕਿਰਿਆ ਜਿਸ ਵਿੱਚ ਅਭਿਕਾਰਕਾਂ ਦੇ ਵਿਚਕਾਰ ਆਇਨਾਂ ਦੀ ਅਦਲਾ ਬਦਲੀ ਹੁੰਦੀ ਹੈ। ਠੀਕ ਹੈ ਜੀ, ਮਤਲਬ ਆਪਸ 'ਚ ਦੋਨੋਂ ਐਕਸਚੇਂਜ ਕਰਦੇ ਨੇ ਆਪਣੀ ਪੋਜੀਸ਼ਨਸ, ਹੈ ਨਾ। ਠੀਕ ਹੈ, ਅਵਖੇਪਨ ਕਿਰਿਆ ਰਸਾਇਣਿਕ ਕਿਰਿਆ ਜਿਸ ਵਿੱਚ ਅਕੁਲ ਪਦਾਰਥ ਪੈਦਾ ਹੁੰਦੇ ਆ, ਅਵਖੇਪ ਪੈਦਾ ਹੁੰਦੇ ਨੇ। ਅਗਰ ਮੈਂ NTSC ਦੇ ਹਿਸਾਬ ਨਾਲ ਕਹਾਂ ਤਾਂ ਕੁਐਸਚਨ ਆ ਜਾਂਦਾ ਕਿ ਬੇਰੀਅਮ ਸਲਫੇਟ ਦਾ ਜਿਹੜਾ ਬਣਦਾ ਹੈ ਅਵਖੇਪ, ਉਹ ਕਿਸ ਕਲਰ ਦੇ ਹੁੰਦੇ ਨੇ, ਮਤਲਬ ਔਰ ਇਹ ਕਿਸ ਕਿਰਿਆ ਦੌਰਾਨ ਬਣਦੇ ਆ। ਤਾਂ ਬੇਟਾ ਜੀ, ਜਦੋਂ ਆਪਾਂ ਸੋਡੀਅਮ ਸਲਫੇਟ ਨੂੰ ਆਪਾਂ ਬੇਰੀਅਮ ਕਲੋਰਾਈਡ ਦੇ ਨਾਲ ਆਪਾਂ ਰਿਐਕਸ਼ਨ ਕਰਦੇ ਹਾਂ, ਤਾਂ ਦੇਅਰ ਇਜ਼ ਅ ਫੋਰਮੇਸ਼ਨ ਆਫ ਬੇਰੀਅਮ ਸਲਫੇਟ ਐਂਡ ਸੋਡੀਅਮ ਕਲੋਰਾਈਡ। ਅੱਗੇ ਗੱਲ ਕਰਾਂਗੀ ਆਕਸੀਕਰਨ ਅਤੇ ਲਘੂਕਰਨ ਕਿਰਿਆ ਦੀ। ਆਕਸੀਕਰਨ ਅਤੇ ਲਘੂਕਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰਿਡੋਕਸ ਕਿਰਿਆ। ਆਕਸੀਕਰਨ ਕੀ ਹੁੰਦਾ ਜੀ? ਆਕਸੀਕਰਨ ਦੀ ਪ੍ਰਾਪਤੀ ਜਾਂ ਹਾਈਡਰੋਜਨ ਦੀ ਹਾਨੀ। ਸਿੰਪਲ ਜੀ ਗੱਲ ਹੈ, ਦੋ ਤਰ੍ਹਾਂ ਦੀਆਂ ਗਿਆ, ਆਕਸੀਡੇਸ਼ਨ ਅਤੇ ਰਿਡਕਸ਼ਨ, ਇਹਨੂੰ ਆਪਾਂ ਪੰਜਾਬੀ ਇੰਗਲਿਸ਼ 'ਚ ਕਹਿੰਦੇ ਹਾਂ ਰਿਡੋਕਸ ਰਿਐਕਸ਼ਨ ਹੀ, ਇਹਨਾਂ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਹਾਂ, ਔਰ ਬੇਸਿਕਲੀ ਇਟ ਇਜ਼ ਰਿਡਕਸ਼ਨ ਐਂਡ ਇਟ ਇਜ਼ ਆਕਸੀਡੇਸ਼ਨ। ਆਕਸੀਕਰਨ ਦੀ ਆਕਸੀਜਨ ਦੀ ਪ੍ਰਾਪਤੀ ਜਾਂ ਹਾਈਡਰੋਜਨ ਦੀ ਹਾਨੀ, ਤਾਂ ਉਹਨੂੰ ਆਪਾਂ ਆਕਸੀਕਰਨ ਕਹਿੰਦੇ ਹਾਂ। ਲਘੂਕਰਨ ਆਕਸੀਜਨ ਦੀ ਹਾਨੀ ਜਾਂ ਹਾਈਡਰੋਜਨ ਦੀ ਪ੍ਰਾਪਤੀ, ਤਾਂ ਉਹਨੂੰ ਆਪਾਂ ਰਿਡਕਸ਼ਨ ਕਹਿੰਦੇ ਹਾਂ। ਉਦਾਹਰਨ,
उदाहरण देखो जी, कॉपर पाउडर नू गर्म करना, ऑक्सीकरण, दिस इज कॉपर प्लस ऑक्सीजन, नू हीट करोगे देर इज अ फॉर्मेशन ऑफ कॉपर ऑक्साइड, ठीक है जी, काले रंग का, ठीक है। ये भी पूछा जाता है कई बार जी, कॉपर ऑक्साइड का रंग किहो जिहा हुंदा है, ते कॉपर ऑक्साइड का रंग किहो जिहा हुंदा है, काला रंग हुंदा है। कॉपर ऑक्साइड उत्ते एच टू गैस नू लंघाउणा, ठीक है जी, दैट इज यूअर कॉपर ऑक्साइड, काला रंग है जी, इहदा लघुकरण होया क्यों, क्योंकि इहदे को ऑक्सीजन निकल गई और देर इज अ फॉर्मेशन ऑफ कॉपर, ठीक है जी। इत्थे किहदी फॉर्मेशन हो गई, कॉपर की। जे मैं गल करा एच टू की, तो यद ऑक्सीकरण होया क्यों, बिकॉज इन्हें गेन किया ऑक्सीजन, जो आप ऑक्सीजन गेन करते हैं तो देर इज अ ऑक्सीडेशन, ठीक है जी, तो जो आप लूज करते हैं तो देर इज अ रिडक्शन, ठीक है डियर स्टूडेंट्स। चलो जी अगे गल करते हैं, इस किरिया विच दोनों ऑक्सीकरण और लघुकरण किरियावां वापर रही हैं, इसनों डॉक्सीरिया कहिंदे ने। अगे मैं गल करती हाँ जिंक ऑक्साइड प्लस कॉपर कार्बन की, तो देर इज अ फॉर्मेशन ऑफ जिंक प्लस कार्बन मोनोऑक्साइड, ठीक है। और ये भी तुसी देखो जी, जिंक ने ऑक्सीजन लूज किया है, ठीक है जी, जिंक ऑक्साइड कार्बन, जिंक कार्बन मोनोऑक्साइड, जिंक ऑक्सीजन ने लघु करी तो होया तो जिंक बनता है, तो कार्बन ऑक्सीकरण तो होया बिकॉज गेन ऑक्सीजन, ये गेन करता है, ठीक है जी। चलो फोर्थ क्वेश्चन, फोर्थ एग्जाम्पल की गल करते हैं, एम एन ओ टू प्लस एच सी एल, दैट इज एम एन सी एल टू प्लस एच टू प्लस सी एल टू। एम एन ओ ओ टू की होया लघुकरित हो गया, तो एम एन सी एल टू बनया, एच सी एल ऑक्सीकरित हो गया तो सी एल टू बन गया, ठीक है। मैगनीशियम रिबन में जलाना, जो आप मैगनीशियम ऑक्सीजन की प्रेजेंस हीट करते हैं तो ये देर इज अ फॉर्मेशन ऑफ मैगनीशियम ऑक्साइड, जो कि है वाइट पाउडर है, ठीक है जी। और बहुत ही मतलब पूछा जाता है, वाइट पाउडर है, बहुत पूछा जाता है मैगनीशियम ऑक्साइड का कलर कहो जाता है, तो इट इज ऑफ वाइट कलर, ठीक है जी, मैगनीशियम ऑक्सीकरत होता है, ठीक है। दीज ऑल आर द एग्जाम्पल ऑफ ऑक्सीडेशन। ये भी पूछा जा सकता है कि मैगनीशियम का रिबन जलना, बेटा देखो आप टाइप्स ऑफ रिएक्शन डिस्कस कीतियाँ, तो पेपर च यही पूछा जाना, काफ़ी एम सी क्यूज ये रिलेटिड एन टी एस सी के है कि कड़ी रिएक्शन किस टाइप की है, और कई दो टाइप की तो नहीं, ठीक है ना, तो दैट इज़ वेरी इंपॉर्टेंट थिंग। चलो जी अगे गल करते हैं, खोरन जो किसी धात उत्ते आले दुआले दीआं वस्तुआं जिवें सिल तेजाब आदि किरिया करदियां हन, तो असीं कहिंदे हां कि वह खोरित हो गई, इस प्रक्रिया नूं खोरन कहिंदे आ। खोरन नूं बेसिकली इंग्लिश च आपां क्रोजन कहिंदे आ, ठीक है जी, की कहिंदे आ, क्रोजन, क्रोजन, ठीक है। तो ये आप कहने कि उदाहरण है जिदा लोहे उत्ते लाल भूरी परत, ना कापर उत्ते हरी परत, पतना चांदी उत्ते काली परना, ठीक है। ये मैं क्वेश्चन उत्थे भी देखा सी बेटा जी, कि इदा पूछा गया सी कि जिहड़ा लोहा है ना उत्ते किहड़ी परत बन जाती है कॉपर ते किहड़े दी, ते याद करना कि लोहे ते बनती है ब्राउनिश, कॉपर ते बनती है हरी, ते चांदी ते बनती है काली, ठीक है जी। अगे दुर्गंधता, रेंसीडिटी जिन्हों आप कहने, बेसिकली रेंसीडिटी की होंगे जी बेटा, जो तो चर्बी और तेलों का ऑक्सीकरण हो जाता है तो दुर्गंध देने लग पैंदे, उन्हों की गंध और स्वाद बदल जाता है। और ये आप यही कहने कि इतने बड़ी वड्डी आप एग्जाम्पल दें कि आप वैक्यूम पैकिंग करते हैं ताकि जी एयर प्रेजेंट ना हो, ऑक्सीडेशन रिएक्शन ना हो, आप करते हैं कि जेडे प्रति ऑक्सीकरक है वह पदार्थ जो चर्बी और तेलयुक्त खाने वाले पदार्थों में ऑक्सीकरण को रोकने लिए मिला देंगे, है ना। जिदा कि बहुत कॉमन क्वेश्चन है जिहड़ा एन टी एस सी ते पैस दोनों च पूछा जाता है कि चिप्स के पैकेट नूं नाइट्रोजन नाल भर दिता जाता है तो चिप्स का ऑक्सीकरण नहीं हो सकता, किहड़ी गैस है आपां जिहड़ी पाने आ, दैट इज बेसिकली नाइट्रोजन। ये क्वेश्चन जिहड़ा है वह बहुत ज़्यादा पूछा जाता है कि किहड़ी गैस आपां पा दिंदे आ जिहदे करके जिहड़ा है चिप्स के पैकेट विच मतलब फुल्लिया हुंदा है, प्लस जिहड़े है सिल नहीं हुंदे। सो बेटा दिस इज़ द योर होल चैप्टर, बेसिकली जो तुसीं इत्थे एम्फसिस देना है ना रसायनिक किरियावां ते समीकरण ते, तुसीं एम्फसिस देना टाइप ऑफ कैमिकल रिएक्शनस ते, है ना। जे तुसीं टाइप्स ऑफ कैमिकल रिएक्शनस ते देता तुहानूं पता लग गया कि किहड़ी रिएक्शन ताप सोखी भी है ते उह विस्थापन भी है, जां किहड़ी रिएक्शन ऑक्सीडेशन भी है, है ना। तो यू कैन ईजली डू दिस थिंग, सो होप दैट यू पीपल ईजली अंडरस्टैंड दिस होल चैप्टर। सो नैक्सट एम सी क्यूज़ ली तुहानूं मिलदे हां। Till then, dear students, take care. Goodbye.